ਕੋਸ਼ਿਸ਼ਾਂ ਕਰੇ ਹੋਣਾ ਨਹੀਂ ਕਰੇ ਜੇ ਸਾਡੇ ਜਿੰਨਾ ਕਿਸੇ ਨੂੰ ਲਾਏ ਨੇ ਜੁਗਾੜ ਜ਼ਿਮੀਦਾਰ ਸੋਚ ਕੁੜੇ ਜੀ ਅਪਰੋਚ ਕੁੜੇ ਮੋਡੀਫਾਈ ਸੰਦਾਂ ਉੱਤੇ ਪੈਸਾ ਲੱਗੀਆਂ ਹਿੱਤੀਆਂ ਦੇ ਨਾਲ ਸਾਡੀ ਆਉਂਦੀ ਗਰਾਰੀ ਵੱਲੋਂ ਯਾਰਾਂ ਨਾ ਕਦੇ ਨਾ ਸਾਥੋਂ ਰੇਸਾਂ ਲੱਗੀਆਂ ਆਉਂਦੇ ਕਹਿੰਦੇ ਬੜਾ ਮਹਿੰਗਾ ਚੱਕੀ ਫਿਰਦਾ ਟਰਾਂਟੋ ਤੱਕ ਪਿੰਡਾਂ ਵਾਲੇ ਪਾਉਂਦੇ ਨੇ ਤਬਾਹੀ ਰੂਟ ਆਓ ਨਾਮ ਸਿਕੰਦਰ ਕੀ ਐ ਪੁਸ਼ਤਾ ਚੈੱਕ ਕਰ ਲਈ ਉਡਣਾ ਪਾਓ ਉਹ ਡੱਬ ਵਿੱਚ ਘੋੜਾ ਥੱਲੇ ਜੈਗਵਾਰ ਨੀ ਦਿਲ ਕਾਲੇ ਨਾ ਕਰਦੀ ਉਦੋਂ ਜ਼ਿਆਦਾ 60 ਦੇ ਟੈਰਾ ਵਿੱਚ ਤੇਰੀ ਗੱਡੀ ਵਿੱਚ ਪੈਂਦੇ 4-5 ਬੰਦੇ ਸਾਡੇ ਵਾਲਾ 25 ਟਨ ਲੈ